ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕੇਬਲ ਚੇਨ ਸਟਿਚ ਬਣਾਉਣੀ ਸਿਖਾਵਾਂਗੇ। ਉਸ ਦੇ ਵਾਸਤੇ ਆਪਾਂ ਨੇ ਸੂਈ ਨੂੰ ਇੱਕ ਬਲ ਦੇ ਲੈਣਾ, ਫਿਰ ਆਪਾਂ ਅੱਗੇ ਟਾਂਕਾ ਲੈਣਾ, ਧਾਗਾ ਅੱਗੋਂ ਦੀ ਕਰ ਲੈਣਾ ਤੇ ਧਾਗੇ ਨੂੰ ਬਾਹਰ ਖਿੱਚ ਲੈਣਾ। ਇਸ ਤਰੀਕੇ ਨਾਲ ਹੀ ਆਪਾਂ ਰਿਪੀਟ ਕਰਨਾ। ਸੂਈ ਦੇ ਵਿੱਚ ਇੱਕ ਬਲ ਪਾ ਲੈਣਾ ਤੇ ਫਿਰ ਸੂਈ ਨੂੰ ਅੱਗੇ ਕੱਢ ਕੇ ਧਾਗਾ ਫਿਰ ਅੱਗੋਂ ਦੀ ਕਰਕੇ ਬਾਹਰ ਖਿੱਚ ਲੈਣਾ। ਇਸੇ ਤਰ੍ਹਾਂ ਹੀ ਕੇਬਲ ਚੇਨ ਸਟਿਚ ਤਿਆਰ ਹੋ ਜਾਂਦੀ ਹੈ। ਇਸ ਨੂੰ ਆਪਾਂ ਬਾਰਡਰਾਂ ਬਣਾਉਣ ਵਾਸਤੇ ਵੀ ਵਰਤ ਸਕਦੇ ਹਾਂ ਅਤੇ ਇਸ ਦੇ ਆਪਾਂ ਕੋਈ ਵੀ ਡਿਜ਼ਾਇਨ ਵੀ ਤਿਆਰ ਕਰ ਸਕਦੇ ਹਾਂ। ਆਪਾਂ ਸਟ੍ਰਾਬੇਰੀ ਤਿਆਰ ਕਰ ਰਹੇ ਹਾਂ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।